ਦੋਸਤੋ, ਅਸੀਂ YouTube ਦੇ ਚੈਨਲ ਹੋਲੀ ਹੈਲਥ ਰਾਹੀਂ ਆਪ ਜੀ ਤੱਕ ਸਮੇਂ-ਸਮੇਂ ਨੁਸਖੇ ਆਪ ਜੀ ਦੇ ਜੋ ਕੰਮ ਆ ਸਕਣ ਉਹ ਦੱਸਦੇ ਰਹਿੰਦੇ ਹਾਂ, ਜਿਨ੍ਹਾਂ ਨਾਲ ਸਿਹਤ ਨੂੰ ਠੀਕ ਰੱਖਿਆ ਜਾ ਸਕੇ। ਬੇਨਤੀ ਇਤਨੀ ਹੈ ਕਿ ਸਾਡੇ ਹਰ ਲੈਕਚਰ ਨੂੰ, ਹਰ ਵੀਡੀਓ ਨੂੰ ਆਰੰਭ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਦੇਖੋ ਤਾਂ ਕਿ ਪੂਰਾ ਲਾਭ ਲੈ ਸਕੋ। ਜਿੱਥੇ ਆਪ ਲਾਭ ਲੈਣਾ ਹੈ, ਕੋਈ ਕਮੈਂਟਸ ਦੇਣੇ ਹੋਣ, ਵੈਲਕਮ ਹੈ। ਜੇ ਪਸੰਦ ਕਰਦੇ ਹੋ ਤਾਂ ਲਾਈਕ ਦਾ ਬਟਨ ਜ਼ਰੂਰ ਦਬਾਉਣਾ ਹੈ। ਇਸ ਤੋਂ ਇਲਾਵਾ ਦੁਨੀਆ ਦਾ ਭਲਾ ਵੀ ਕਰਨਾ ਹੈ। ਦੁਨੀਆ ਦਾ ਭਲਾ ਕਰਨ ਵਿੱਚ ਆਪ ਜੀ ਇਸ ਤਰ੍ਹਾਂ ਹਿੱਸਾ ਪਾ ਸਕਦੇ ਹੋ ਕਿ ਵੱਧ ਤੋਂ ਵੱਧ ਲੋਕਾਂ ਨਾਲ ਸਾਡਾ ਲਿੰਕ ਸ਼ੇਅਰ ਕਰੋ। YouTube ਦਾ ਲਿੰਕ ਸ਼ੇਅਰ ਹੋਵੇਗਾ, ਵੱਧ ਤੋਂ ਵੱਧ ਲੋਕ ਲਾਭ ਲੈਣਗੇ। ਇਹ ਗੱਲ ਬਿਲਕੁਲ ਨਾ ਭੁੱਲਣਾ, ਪਰਉਪਕਾਰ ਹੈ। ਇਸ ਤੋਂ ਇਲਾਵਾ ਆਪ ਜੀ ਸਬਸਕ੍ਰਾਈਬ ਕਰੋ ਇਸ ਚੈਨਲ ਨੂੰ ਤਾਂ ਕਿ ਜਦੋਂ ਵੀ ਅਸੀਂ ਅਪਲੋਡ ਕਰੀਏ ਕੋਈ ਵੀ ਵੀਡੀਓ ਉਹ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਆਪ ਜੀ ਨੇ ਇਸ ਲੈਕਚਰ ਨੂੰ ਵੀ ਆਰੰਭ ਤੋਂ ਅਖੀਰ ਤੱਕ ਪੂਰਾ ਸੁਣਨ ਦਾ ਯਤਨ ਕਰਨਾ, ਲੋਕਾਂ ਨਾਲ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਜੇ ਪਸੰਦ ਆਵੇ ਤਾਂ ਲਾਈਕ ਕਰਨਾ ਵੀ ਨਾ ਭੁੱਲਣਾ। ਇਹ ਆਪ ਜੀ ਨੂੰ ਬੇਨਤੀ ਹੈ। ਦੋਸਤੋ, ਜਿਵੇਂ ਆਪ ਸਾਰੇ ਜਾਣੂ ਹੋ ਕਿ ਸਰਦੀ ਦੀ ਰੁੱਤ ਸ਼ੁਰੂ ਹੋ ਚੁੱਕੀ ਹੈ ਤੇ ਸਰਦੀ ਵਿੱਚ ਆਮ ਤੌਰ ਤੇ ਇਨਸਾਨ ਨੂੰ ਸਾਹਮਣਾ ਕਰਨਾ ਪੈਂਦਾ ਹੈ ਨਜ਼ਲੇ ਜ਼ੁਕਾਮ ਦਾ। ਹੋਲੀ ਹੈਲਥ ਚੈਨਲ ਦੇ ਥਰੂ ਅਸੀਂ ਅੱਜ ਆਪ ਜੀ ਨੂੰ ਇਹ ਦੱਸ ਰਹੇ ਹਾਂ ਕਿ ਸਰਦੀ ਦੇ ਬੁਰੇ ਪ੍ਰਭਾਵ ਤੋਂ, ਬੁਰੇ ਅਸਰਾਂ ਤੋਂ ਕਿਵੇਂ ਬਚਣਾ ਹੈ। 50% ਤੋਂ ਵੱਧ ਲੋਕਾਂ ਨੂੰ ਸਰਦੀਆਂ ਵਿੱਚ ਨਜ਼ਲੇ ਜ਼ੁਕਾਮ ਦੀ ਸ਼ਿਕਾਇਤ ਹੋ ਜਾਂਦੀ ਹੈ। ਪਰ ਅੱਜ ਅਸੀਂ ਆਪ ਜੀ ਨੂੰ ਉਹ ਫਾਰਮੂਲੇ ਦੱਸਾਂਗੇ ਜਿਹੜੇ ਕਿਸੇ ਮੈਡੀਕਲ ਸਟੋਰ ਤੋਂ ਜਾ ਕੇ ਖਰੀਦਣ ਦੀ ਜ਼ਰੂਰਤ ਨਹੀਂ। ਘਰਾਂ ਵਿੱਚ ਉਹ ਚੀਜ਼ਾਂ ਆਮ ਤੌਰ ਤੇ ਸਾਡੇ ਹੁੰਦੀਆਂ ਹਨ। ਬਸ ਵਰਤੋਂ ਦਾ ਇੱਕ ਤਰੀਕਾ ਹੀ ਹੈ ਕਿ ਜੇ ਨਜ਼ਲਾ ਹੋ ਵੀ ਜਾਏ, ਜ਼ੁਕਾਮ ਹੋ ਜਾਏ ਤਾਂ ਉਸ ਨੂੰ ਹਟਾਉਣਾ ਕਿਵੇਂ ਹੈ, ਉਸ ਤੋਂ ਬਚਣਾ ਕਿਵੇਂ ਹੈ। ਸਰਦੀਆਂ ਵਿੱਚ ਠੰਡ ਲੱਗ ਜਾਣ ਤੇ ਬਹੁਤ ਵਾਰੀ ਨੱਕ ਵਿੱਚੋਂ ਪਾਣੀ ਵਗਣ ਲੱਗ ਪੈਂਦਾ ਹੈ। ਇਹ ਆਮ ਲੋਕਾਂ ਨੂੰ ਤਕਲੀਫ ਹੋ ਜਾਂਦੀ ਹੈ, ਪਰ ਬੜਾ ਹੀ ਸੌਖਾ ਜਿਹਾ ਇਲਾਜ ਮੈਂ ਆਪ ਜੀ ਨੂੰ ਇਸ ਦਾ ਦੱਸਦਾ ਹਾਂ। ਆਮ ਤੌਰ ਤੇ ਅਸੀਂ ਘਰਾਂ ਵਿੱਚ ਸੁੰਡ ਦੀ ਤਰੀ ਬਣਾਉਂਦੇ ਹਾਂ। ਸੁੰਡ ਘਰਾਂ ਵਿੱਚ ਹੁੰਦੀ ਹੈ। ਸੁੰਡ ਨੂੰ ਕੁੱਟ ਕੇ ਉਸ ਦਾ ਚੂਰਨ ਬਣਾ ਲਓ ਅਤੇ 1 ਚਮਚਾ ਉਹ ਚੂਰਨ ਪਾਈਆ ਕੁ ਪਾਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਉਬਾਲੋ। ਜਦੋਂ ਤੀਜਾ ਹਿੱਸਾ ਪਾਣੀ ਰਹਿ ਜਾਏ ਤਾਂ ਉਹ ਪਾਣੀ ਨਿੱਘਾ ਪੀ ਕੇ ਪੀਣ ਤੋਂ ਪਹਿਲਾਂ ਉਸ ਵਿੱਚ ਮਿਸ਼ਰੀ ਮਿਲਾ ਲੈਣੀ ਜਾਂ ਖੰਡ ਮਿਲਾ ਲੈਣੀ ਤਾਂ ਕਿ ਟੇਸਟ ਵੀ ਠੀਕ ਹੋ ਜਾਏ ਤੇ ਉਹ ਹੋਰ ਵੀ ਮਦਦਗਾਰ ਬਣ ਜਾਏ। ਇਹ ਕਾੜਾ ਪੀ ਕੇ ਤੇ ਕੱਪੜਾ ਲੈ ਕੇ ਲੇਟ ਜਾਓ। ਦਿਨ ਵਿੱਚ 3 ਵਾਰੀ ਇਹ ਕਾੜਾ ਪੀਣ ਦੀ ਜ਼ਰੂਰਤ ਹੈ। ਪਹਿਲੇ ਦਿਨ ਹੀ ਅਗਰ ਸਵੇਰ ਨੂੰ ਪਹਿਲੀ ਖੁਰਾਕ ਲੈਂਦੇ ਹੋ, ਦੁਪਹਿਰ ਨੂੰ ਦੂਸਰੀ, ਰਾਤ ਨੂੰ ਤੀਸਰੀ, ਤਾਂ ਰਾਤ ਤੱਕ ਤੁਹਾਨੂੰ ਫਰਕ ਸਪਸ਼ਟ ਤੌਰ ਤੇ ਪਤਾ ਲੱਗ ਜਾਏਗਾ। 2-3 ਦਿਨ ਦੇ ਵਿੱਚ ਨੱਕ ਵਿੱਚੋਂ ਪਾਣੀ ਵਗਣਾ ਬੰਦ ਹੋ ਜਾਵੇਗਾ। ਕਿਤਨਾ ਆਸਾਨ ਤਰੀਕਾ ਹੈ। ਸੁੰਡ ਦਾ ਕਾੜਾ ਪੀ ਕੇ ਪਸੀਨਾ ਲੈ ਲੈਣਾ ਹੈ, ਬਸ ਇਤਨਾ ਹੀ ਕੰਮ ਹੈ। ਕਈ ਵਾਰੀ ਸਰਦੀ ਵਿੱਚ ਠੰਡ ਲੱਗ ਜਾਣ ਕਰਕੇ ਸਾਡਾ ਨੱਕ ਬੰਦ ਹੋ ਜਾਂਦਾ ਹੈ। ਇਹ ਸਮੱਸਿਆ ਵੀ ਬਹੁਤ ਭੈਣਾਂ ਭਰਾਵਾਂ ਨੂੰ ਆਉਂਦੀ ਹੈ। ਇਸ ਦਾ ਵੀ ਬੜਾ ਸੌਖਾ ਜਿਹਾ ਇਲਾਜ ਮੈਂ ਆਪ ਜੀ ਨੂੰ ਦੱਸਦਾ ਹਾਂ। ਅਜਵਾਇਣ ਸਾਡੇ ਘਰਾਂ ਵਿੱਚ ਰਸੋਈ 'ਚ ਆਮ ਤੌਰ ਤੇ ਹੁੰਦੀ ਹੈ। ਕੇਵਲ 10 ਗ੍ਰਾਮ ਅਜਵਾਇਣ ਲੈਣੀ ਹੈ। ਉਸ ਨੂੰ ਸਾਫ਼ ਕੱਪੜੇ ਵਿੱਚ ਲਪੇਟ ਕੇ, ਜਿਵੇਂ ਤੌਲੀਏ ਵਿੱਚ ਲਪੇਟ ਲਓ ਜਾਂ ਖੱਦਰ ਦੇ ਕਿਸੇ ਕੱਪੜੇ ਵਿੱਚ ਲਪੇਟ ਲਓ ਤੇ ਗਰਮ ਕਰ ਲੈਣਾ ਹੈ। ਤਵੇ ਉੱਪਰ ਰੱਖ ਕੇ, ਇਹ ਨਾ ਹੋਵੇ ਕੱਪੜਾ ਹੀ ਸਾੜ ਬੈਠੀਏ, ਧਿਆਨ ਪੂਰਵਕ ਉਸ ਨੂੰ ਅਜਵਾਇਣ ਨੂੰ ਗਰਮ ਕਰ ਲੈਣਾ ਹੈ। ਇਉਂ ਵੀ ਕਰ ਸਕਦੇ ਹੋ, ਥੋੜਾ ਸੇਕ ਤਵੇ ਤੇ ਲਵਾ ਕੇ ਤੇ ਇੱਕ ਗਰਮ ਕੱਪੜਾ ਕਰਕੇ ਉਹਦੇ ਵਿੱਚ ਰੱਖ ਕੇ ਵਰਤ ਲਓ। ਸਵਾਲ ਕੇਵਲ ਇੰਨਾ ਹੈ
कि बार बार उस अजवैन की समैल नूं सूंघना है। इस समैल विच इन्नी ताकत है कि बंद होए नक नूं खोल देवेगी। दिन विच 5-7 वारी करोगे तो पहले दिन ही नक खुल जाएगा, नक बंद होने की तकलीफ नहीं रहेगी। कितना आसान तरीका है ये बंद होए नक नूं खोलण वास्ते। फिर सर्दियों के मौसम विच नज़ले का लग जाना, जुकाम का हो जाना, पानी का वगना, कफ का बन जाना, ये आम समस्यावां ने। मैं कुछ नुकते तुहानूं इस संबंध विच भी दसदा हाँ। सुहागा आम मिल जाता है, सुहागा लैके उसनूं बरीक कुट लो, कुट के तवे उपर रख के ते उसका पानी सारा सुका दो, उन्होंने आखदे आ सुहागा फुल कर देना। जदों उसका पानी पूरा सुक जाएगा, खुश्क हो जाएगा वो, तो साडे काम की एक दवाई बन गई है। पर सावधानी इस गल की रखनी है कि लोहे के तवे ते या लोहे की कढ़ाई विच उसनूं फुल करना है, उसके पानी नूं साड़ना है। तेज अग बालनी पवेगी हेठां, तो जल्दी ही पानी सड़ जाता है और सुहागा फुल हो जाता है। जदों फुल करना है उस वेले इसनूं लोहे की कड़छी नाल जां छुरी नाल हिलाउंदे रहना है, ताकि चंगी तरह पानी सड़ जाए तो यह सुहागा पूर्ण तौर पर फुल हो जाए। जदों ये फुल हो गया, इसका पानी सुक गया, हुण ये सुहागा कम की एक दवाई बन गई है। हुण इसनूं होर बरीक चंगी तरह पीस लो ते शीशी च भर के घर रख छड्डो। नज़ला नहीं भी होया तां भी घर विच ये सुहागा फुल करके पीस के बरीक पीस के रख छड्डना चाहिदा है, शीशे के किसी बर्तन विच जां चीनी के किसी बर्तन विच। जदों किसी नूं नज़ला हो जाता है, अद्धा ग्राम सुहागा गर्म पानी नाल दिन विच 3 वारी लेना है। मैं फिर दोहरा दियां, अद्धा ग्राम फुल किया होया सुहागा जिसका पानी साड़ दिता गया है, बारीक पीस लिया है, अद्धा ग्राम इसकी खुराक लैनी है गर्म पानी नाल दिन विच 3 वारी। पहले ही दिन तुसी देखोगे शाम तक नज़ले नूं फर्क पै जाएगा, तो 2 दिन विच नज़ला पूरी तरह ठीक हो जाना चाहिए है। होर भी कई आसान नुकते ने, मिसाल के तौर पर मैं होर आप जी नूं दसदा हाँ। काली मिर्च साडे सबनां दे घरां विच हुंदी है। 5-7 कालियां मिर्चां लै लो, 5-7 पतासे लै लो, आम मिल जाते हैं, तो 250 ग्राम पाईया क पानी विच पा के इन्हां नूं चंगी तरह रिन लो। जदों 3 हिस्से पानी सड़ जाए तो चौथा हिस्सा बच जाए, तो वह गर्म पानी पी लेना है। बारीक कुट के मिर्चां पाइयां होणगियां होर भी चंगा है, दरड़ करके पा लो तां भी ठीक है, ताकि उन्हां दा पूर्ण तौर ते रस पानी विच आ जाए। वो पतासियां अते कालियां मिर्चां वाला बनाया होया काढ़ा तुसी पी लेना है। गर्म गर्म पी के कपड़ा लैके शरीर नूं चंगी तरह ढक के सौ जाओ, अद्धा घंटा लेट जाओ, पसीना आवेगा। पर एक शर्त है कि यह काढ़ा सवेरे खाली पेट लेना है जां रात नूं सौण वेले लै सकते हो। दिन विच 2 वारी भी लै सकते हो। वध तो वध 3 दिन लगणगे, 2 तो 3 दिन विच तुहाडा नज़ला पूरी तरह ठीक हो जाएगा। कोई चीज़ महंगी नहीं, मिलनी मुश्किल नहीं, पतासे आम मिल जाते हैं और कालियां मिर्चां घरां विच हुंदियां ने। 5-7 कालियां मिर्चां दरड़ करके 5-7 पतासे पा के पानी उबाल लेना है पाईया क, उसका चौथा हिस्सा रह जाए वो पी के कपड़ा लपेट के शरीर ते या कपड़ा उपर लैके लेट जाना है। सवेरे खाली पेट ये खुराक लै सकते हो, रात नूं सौण तो पहला लै सकते हो। 2 तो 3 दिन विच नज़ला पूरी तरह ठीक हो जाएगा। होर फार्मूला मैं आपको दसदा हाँ। बहुत सारे घरां विच शौक नाल परिवार तुलसी का बूटा लगाउंदे हन। जे नज़ला जुकाम हो ही गया है तो तुलसी बड़े काम की चीज़ है। इस दे 8-10 पत्ते ताज़े तोड़ के, जां जे किसी दे घर विच तुलसी नहीं
ਤਾਂ ਤੁਲਸੀ ਦਾ ਚੂਰਨ ਮਿਲ ਜਾਂਦਾ ਹੈ। 1 ਗ੍ਰਾਮ ਪੱਤਿਆਂ ਦਾ ਚੂਰਨ, ਤੁਲਸੀ ਦੇ ਪੱਤਿਆਂ ਦਾ ਚੂਰਨ, ਤੇ 2 ਗ੍ਰਾਮ ਤੁਸੀਂ ਘਰ ਵਿੱਚ ਅਦਰਕ ਦਾ ਰਸ ਆਪ ਕੱਢ ਲਓ ਤਾਜ਼ਾ, ਇਹ ਜ਼ਰੂਰੀ ਹੈ। ਅਦਰਕ ਦਾ ਤਾਜ਼ਾ ਰਸ 2 ਗ੍ਰਾਮ, ਤੁਲਸੀ ਦੇ ਪੱਤਿਆਂ ਦਾ ਚੂਰਨ 1 ਗ੍ਰਾਮ ਜਾਂ 8-10 ਤੁਲਸੀ ਦੇ ਪੱਤੇ, ਤੇ ਇਸੇ ਤਰ੍ਹਾਂ ਹੀ ਕਾਲੀਆਂ ਮਿਰਚਾਂ ਕੁੱਟੀਆਂ ਹੋਈਆਂ 5 ਤੋਂ 7। ਇਹਨਾਂ ਸਭਨਾਂ ਨੂੰ ਤੁਸੀਂ ਪਾਈਆ ਕੁ ਪਾਣੀ ਵਿੱਚ 200-250 ਗ੍ਰਾਮ ਪਾਣੀ ਵਿੱਚ ਪਾ ਕੇ, ਜਿਹੜਾ ਪਾਣੀ ਉਬਲ ਰਿਹਾ ਹੋਵੇ, ਇਹ ਖਿਆਲ ਰੱਖਣਾ ਹੈ ਉਬਲਦੇ ਪਾਣੀ ਵਿੱਚ ਇਹ ਚੀਜ਼ਾਂ ਪਾਉਣੀਆਂ ਹਨ, ਤੇ 2 ਤੋਂ 5 ਮਿੰਟ ਤੱਕ ਉਬਲਦਾ ਰਹਿਣ ਦੇਣਾ ਹੈ। ਫਿਰ ਇਹਨੂੰ ਅੱਗ ਤੋਂ ਲਾ ਕੇ ਢੱਕ ਕੇ ਰੱਖ ਦੇਣਾ ਹੈ ਤੇ 2-4 ਮਿੰਟ ਇਸੇ ਤਰ੍ਹਾਂ ਪਿਆ ਰਹਿਣ ਦੇਣਾ ਹੈ, ਤਾਂ ਕਿ ਇਹ ਪੀਣ ਦੇ ਕਾਬਿਲ ਹੋ ਜਾਏ। ਬਹੁਤ ਜ਼ਿਆਦਾ ਗਰਮ ਉਬਲਦਾ ਪਾਣੀ ਪੀਤਾ ਨਹੀਂ ਜਾ ਸਕਦਾ। ਫਿਰ ਇਸ ਵਿੱਚ ਅੱਧਾ ਕੁ ਪਾਈਆ 100-125 ਗ੍ਰਾਮ ਦੁੱਧ ਉਬਲਿਆ ਹੋਇਆ ਉਹ ਵੀ ਇਸ ਵਿੱਚ ਮਿਲਾ ਦੇਣਾ ਹੈ। ਮੈਂ ਫਿਰ ਦੁਹਰਾ ਦਿੰਦਾ ਹਾਂ ਕਿ ਪਹਿਲਾਂ ਅਸੀਂ ਤੁਲਸੀ ਦੀਆਂ ਪੱਤੀਆਂ ਲਈਆਂ ਨੇ ਜਾਂ 1 ਗ੍ਰਾਮ ਚੂਰਨ ਲਿਆ ਹੈ, ਇਸੇ ਤਰ੍ਹਾਂ ਕਾਲੀਆਂ ਮਿਰਚਾਂ ਦਾ ਇਸਤੇਮਾਲ ਕੀਤਾ ਹੈ, ਉਹ ਕੁੱਟ ਕੇ ਵਿੱਚ ਪਾਈਆਂ ਹਨ। 2 ਗ੍ਰਾਮ ਤਾਜ਼ਾ ਅਦਰਕ ਦਾ ਰਸ ਪਾਇਆ ਹੈ, 5-7 ਕਾਲੀਆਂ ਮਿਰਚਾਂ ਨੇ, 8 ਤੋਂ 10 ਤੁਲਸੀ ਦੇ ਪੱਤੇ ਨੇ ਜਾਂ 1 ਗ੍ਰਾਮ ਸੁੱਕੇ ਪੱਤਿਆਂ ਦਾ ਚੂਰਨ ਬਣਾਇਆ ਹੋਇਆ ਹੈ, ਉਹ ਮਿਲਾਇਆ ਗਿਆ ਹੈ। ਉਬਲਦੇ ਪਾਣੀ ਵਿੱਚ, ਜੋ ਪਹਿਲਾਂ ਉਬਲ ਰਿਹਾ ਹੈ, ਉਸ ਵਿੱਚ ਪਾ ਕੇ 2 ਤੋਂ 5 ਮਿੰਟ ਉਬਾਲਣਾ ਹੈ ਹੋਰ। ਫਿਰ ਉਤਾਰ ਕੇ ਇਸ ਨੂੰ ਢੱਕ ਕੇ ਰੱਖ ਦਿਓ ਕਿ ਹੌਲੀ ਹੌਲੀ ਥੋੜ੍ਹਾ ਜਿਹਾ ਠੰਡਾ ਹੋ ਜਾਏ। ਦੂਜੇ ਪਾਸੇ ਦੁੱਧ ਉਬਾਲ ਲਓ, ਕੋਈ 100-125 ਗ੍ਰਾਮ ਦੁੱਧ ਉਬਾਲ ਕੇ ਉਹ ਇਸ ਵਿੱਚ ਮਿਲਾ ਦੇਣਾ ਹੈ, ਤੇ ਫਿਰ ਇਸ ਦੁੱਧ ਨੂੰ ਪੀਣ ਤੋਂ ਪਹਿਲਾਂ 2 ਚਮਚੇ ਮਿਸ਼ਰੀ ਵੀ ਇਸ ਵਿੱਚ ਮਿਲਾ ਦਿਓ, ਤਾਂ ਕਿ ਉਸ ਦਾ ਟੇਸਟ ਬਣ ਜਾਏ, ਤੇ ਗਰਮ ਗਰਮ ਨਿੱਘਾ ਪੀ ਕੇ ਸਰੀਰ ਤੇ ਕੱਪੜਾ ਲੈ ਕੇ ਲੇਟ ਜਾਓ, ਆਰਾਮ ਮਿਲੇਗਾ। ਕਈ ਵਾਰੀ ਇੰਜ ਹੁੰਦਾ ਹੈ ਕਿ ਸਰਦੀ ਜ਼ੁਕਾਮ ਨਾਲ ਗਲਾ ਵੀ ਬੈਠ ਜਾਂਦਾ ਹੈ। ਜੇ ਗਲਾ ਬੈਠ ਜਾਏ ਤਾਂ ਉਸ ਦਾ ਵੀ ਬੜਾ ਸੌਖਾ ਜਿਹਾ ਇਲਾਜ ਹੈ। ਰਾਤ ਨੂੰ ਸੌਣ ਵੇਲੇ 5 ਜਾਂ 7, ਕੋਈ ਫਰਕ ਨਹੀਂ, ਆਪਣੀ ਸਿਹਤ ਮੁਤਾਬਕ 5-7 ਕਾਲੀਆਂ ਮਿਰਚਾਂ ਤੇ 5-7 ਪਤਾਸੇ, ਇੰਜ ਕਰੋ ਹਰ ਪਤਾਸੇ ਵਿੱਚ 1 ਕਾਲੀ ਮਿਰਚ ਪਾ ਲਓ ਤੇ ਚਬਾ ਕੇ ਖਾ ਜਾਓ। ਇਹ 5-7 ਪਤਾਸੇ ਤੇ ਕਾਲੀਆਂ ਮਿਰਚਾਂ ਖਾ ਕੇ ਸੌਂ ਜਾਓ, ਸਵੇਰ ਤੱਕ ਗਲਾ ਠੀਕ ਹੋਵੇਗਾ, ਜ਼ੁਕਾਮ ਹਟ ਜਾਏਗਾ। ਜੇ ਬਾਈ ਦੀ ਵੇ ਪਤਾਸੇ ਘਰ ਵਿੱਚ ਨਾ ਹੋਣ ਤਾਂ ਕਾਲੀ ਮਿਰਚ ਪੀਸ ਕੇ ਤੇ ਨਾਲ ਪੀਸੀ ਹੋਈ ਮਿਸ਼ਰੀ, ਇਹਨਾਂ ਦੋਹਾਂ ਨੂੰ ਮਿਲਾ ਲਓ, ਤਾਂ ਮੂੰਹ ਵਿੱਚ ਰੱਖ ਕੇ ਹੌਲੀ ਹੌਲੀ ਚੂਸੋ। ਪਾਣੀ ਨਾਲ ਨਹੀਂ ਲੰਘਾਉਣੀ, ਇਹ ਹੌਲੀ ਹੌਲੀ ਚੂਸਣੀ ਹੈ ਖੁਰਾਕ। ਮਿਸ਼ਰੀ ਤੇ ਕਾਲੀ ਮਿਰਚ ਮਿਲ ਕੇ ਤੁਹਾਡੇ ਬੰਦ ਹੋਏ ਗਲੇ ਨੂੰ ਖੋਲ ਦੇਵੇਗੀ। ਮੂੰਹ ਦੀ ਲਾਰ ਵੀ ਇੱਕ ਦਵਾਈ ਹੈ, ਉਹ ਇਸ ਵਿੱਚ ਸ਼ਾਮਲ ਹੋ ਜਾਏਗੀ। ਹੌਲੀ ਹੌਲੀ 1-1 ਬੂੰਦ ਚੂਸੋ ਉਸ ਦੀ ਮੂੰਹ ਵਿੱਚ ਰੱਖ ਕੇ। ਜਿਵੇਂ ਬੂੰਦ ਕਰਕੇ ਇਹ ਰਸ ਅੰਦਰ ਜਾਵੇਗਾ, ਸਵੇਰ ਤੱਕ ਗਲਾ ਬਿਲਕੁਲ ਠੀਕ ਹੋ ਜਾਵੇਗਾ, ਕੋਈ ਸਮੱਸਿਆ ਨਹੀਂ ਰਹੇਗੀ। ਬਾਕੀ ਸਧਾਰਨ ਤੌਰ ਤੇ 1-2 ਚੀਜ਼ਾਂ ਮੈਂ ਹੋਰ ਵੀ ਸਰਦੀਆਂ ਦੇ ਦਿਨਾਂ ਵਿੱਚ ਜੋ ਕੰਮ ਆ ਸਕਣ ਦੱਸਦਾ ਹਾਂ। ਅਦਰਕ ਵਾਲੀ ਚਾਹ ਪੀਓ, ਕਾਹਵਾ ਬਣਾ ਕੇ ਪੀ ਲਓ, ਗਰਮ ਪਾਣੀ ਵਿੱਚ ਅਦਰਕ ਦਾ ਰਸ ਤੇ ਮਿਸ਼ਰੀ ਜਾਂ ਥੋੜ੍ਹਾ ਜਿਹਾ ਲੂਣ ਮਿਲਾ ਕੇ ਪੀਓ। ਇਹ ਸਰਦੀਆਂ ਵਿੱਚ ਬਹੁਤ ਹੀ ਕੰਮ ਦੀ ਚੀਜ਼ ਹੈ। ਅਦਰਕ ਦੇ ਰਸ ਵਿੱਚ ਸ਼ਹਿਦ ਮਿਲਾ ਕੇ ਚੱਟੋ, ਕਈ ਲੋਕਾਂ ਦਾ ਨਜ਼ਲਾ ਸਿਰਫ ਇਸੇ ਨਾਲ ਹੀ ਠੀਕ ਹੋ ਜਾਂਦਾ ਹੈ, ਤੇ ਜ਼ੁਕਾਮ ਹਟ ਜਾਏ, ਮਤਲਬ ਤਾਂ ਇੱਕ ਹੈ। ਇਸ ਦਾ ਇਹ ਵੀ ਲਾਭ ਹੈ ਕਿ ਜੇ ਅਦਰਕ ਦੇ ਰਸ ਤੇ ਸ਼ਹਿਦ ਨੂੰ ਮਿਲਾ ਕੇ ਚੱਟਨੇ ਆ, ਕੇਵਲ ਜ਼ੁਕਾਮ ਹੀ ਨਹੀਂ ਹਟਦਾ, ਖਾਂਸੀ ਵੀ ਹਟ ਜਾਂਦੀ ਹੈ। ਸਾਹ ਦੀ ਤਕਲੀਫ ਕੋਈ ਹੋਵੇ ਤਾਂ ਉਹ ਵੀ ਦੂਰ ਹੋ ਜਾਂਦੀ ਹੈ। ਸਰਦੀ ਦੇ ਕਾਰਨ ਜੇਕਰ ਸਿਰ ਜਕੜਿਆ ਜਾਏ, ਕਈ ਵਾਰੀ ਇਹ ਸਮੱਸਿਆ ਵੀ ਸਾਡੇ ਸਾਹਮਣੇ ਆ ਜਾਂਦੀ ਹੈ ਕਿ ਸਿਰ ਵੀ ਭਾਰਾ ਹੋ ਜਾਂਦਾ ਹੈ। ਸਰਦੀ ਦੇ ਕਾਰਨ ਜੇ ਸਿਰ ਜਕੜ ਗਿਆ ਹੋਵੇ ਤਾਂ ਨੱਕ ਬੰਦ ਹੋ ਗਿਆ ਹੋਵੇ, ਇਹ ਦੋਵੇਂ ਚੀਜ਼ਾਂ ਆਮ ਤੌਰ ਤੇ ਇਕੱਠੀਆਂ ਹੁੰਦੀਆਂ ਨੇ। ਸਿਰ ਦਾ ਜਕੜਿਆ ਜਾਣਾ ਸਰਦੀ ਵਿੱਚ ਤੇ ਨੱਕ ਦਾ ਬੰਦ ਹੋ ਜਾਣਾ।
ਤਾਂ ਖੋਲਣ ਵਾਸਤੇ ਨੱਕ ਨੂੰ ਤੇ ਸਿਰ ਦੀ ਜਕੜਨ ਦੂਰ ਕਰਨ ਵਾਸਤੇ ਵੀ ਇਹ ਬਹੁਤ ਸੁੰਦਰ ਫਾਰਮੂਲਾ ਹੈ ਕਿ ਅਦਰਕ ਦਾ ਰਸ ਤੇ ਸ਼ਹਿਦ ਇਹ ਮਿਲਾ ਕੇ ਆਪ ਜੀ ਇੱਕ ਚਮਚਾ ਸ਼ਹਿਦ ਲੈ ਲਓ, ਇੱਕ ਚਮਚਾ ਅਦਰਕ ਦਾ ਰਸ ਲੈ ਲਓ ਤੇ ਉਸ ਨੂੰ ਹੋ ਸਕੇ ਤਾਂ ਮਾੜਾ ਜਿਹਾ ਨਿੱਘਾ ਕਰ ਲਓ, ਮਾਮੂਲੀ ਜਿਹਾ। ਅਦਰਕ ਨੂੰ ਕਦੀ ਵੀ ਬਹੁਤਾ ਗਰਮ ਨਹੀਂ, ਕਦੀ ਵੀ ਸ਼ਹਿਦ ਨੂੰ ਬਹੁਤਾ ਗਰਮ ਨਹੀਂ ਕਰੀਦਾ। ਇਸ ਲਈ ਮਾਮੂਲੀ ਜਿਹਾ ਨਿੱਘ ਦੇ ਕੇ ਉਹ ਤੁਸੀਂ ਖਾਓਗੇ ਤਾਂ ਸਿਰ ਦੀ ਜਕੜਨ ਵੀ ਦੂਰ ਹੋ ਜਾਏਗੀ ਤੇ ਬੰਦ ਹੋਇਆ ਨੱਕ ਵੀ ਖੁੱਲ ਜਾਏਗਾ। ਮੇਰਾ ਖਿਆਲ ਹੈ ਕਿ ਇਹ ਜੋ ਮੈਂ ਬੇਨਤੀਆਂ ਕੀਤੀਆਂ ਹਨ ਇਹ ਸਾਰੇ ਲੋਕਾਂ ਦੇ ਕੰਮ ਦੀਆਂ ਹਨ। ਜਿੱਥੇ ਆਪ ਜੀ ਨੇ ਇਹ ਪੂਰਨ ਤੌਰ ਤੇ ਲੈਕਚਰ ਸੁਣਿਆ ਹੈ, ਉੱਥੇ ਮੈਂ ਆਪ ਜੀ ਨੂੰ ਇਹ ਵੀ ਬੇਨਤੀ ਕਰਦਾ ਹਾਂ ਕਿ ਦੁਨੀਆ ਦਾ ਭਲਾ ਕਰਨ ਵਿੱਚ ਵੀ ਹਿੱਸਾ ਪਾਓ ਤੇ ਇਹ ਸਾਡਾ YouTube ਦਾ ਲਿੰਕ ਹੋਲੀ ਹੈਲਥ ਦਾ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ। ਆਪਣੇ ਕਮੈਂਟਸ ਵੀ ਤੁਸੀਂ ਦੇ ਸਕਦੇ ਹੋ। ਇਸ ਤੋਂ ਇਲਾਵਾ ਜੇ ਤੁਹਾਨੂੰ ਚੰਗਾ ਲੱਗਾ ਹੈ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਰਲ ਮਿਲ ਕੇ ਵੱਧ ਤੋਂ ਵੱਧ ਲੋਕਾਂ ਦੀ ਸਿਹਤ ਠੀਕ ਰੱਖਣ ਵਿੱਚ ਆਪਣਾ ਯੋਗਦਾਨ ਪਾ ਸਕੀਏ। ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਇਸ ਦਾ ਲਾਹਾ ਲੈਣਾ ਹੈ ਤੇ ਦੂਜਿਆਂ ਤੱਕ ਲਾਹਾ ਵੰਡਣਾ ਹੈ। ਥੈਂਕ ਯੂ।